साडे अंदर निम्रता आना शुरू हो जाए, जदों साडे अंदर निर्वैरता आना शुरू हो जाए, जदों साडे अंदर मिठास आना शुरू हो जाए, जदों असी कुछ दे के अनदेखा करना शुरू कर दीए, एक गुण ने। जदों एक गुण आना शुरू हो जाए तो फिर नाम संभलना शुरू हो जाएगा, नाम मिठा लगना शुरू हो जाएगा। असी सारे इत्थे श्रीमान संत बाबा सुखदेव सिंह जी महाराज उन्हां दे महान पवित्र आगमन दिहाड़े मनाने लिए इकट्ठे होए हाँ। कई दे दिमाग विच हुंदा है, सुनियो बड़े ध्यान दे नाल, असी करदे घट हाँ लेकिन कई बारी शो ज़्यादा करदे हाँ। कई बारी की हुंदा, असी अपने आप ही सोचना शुरू कर दें असी बहुत चंगे हाँ, दूजे नूं माड़ा सोचना शुरू कर दें। एक गुण नहीं है, अवगुण है। दूजियां नूं छोटा या दूजियां नूं माड़ा समझना गुण नहीं है। गुण यह वे कि अगर सानू किसी के अवगुण पता भी लग रहे हैं तो असी देख के अनदेखा कर दिए, साडे नाल कोई वैर भी रख रहा है, साडे नाल कोई वधीकी भी कर रहा है, साडे नाल कोई बुराई भी कर रहा वे, असी उन्हें देख के अनदेखा करना शुरू कर दिए तो यह भी कमाई है, यह भी बंदगी का हिस्सा वे। जो अरदास असी रोज़ कहने जिन्ह ने देख के अनदेखा किया तिना की कमाई का ध्यान तक खालसा साहब बोलो जी वाहेगुरु, यदा मतलब एक कमाई है। बाबा अतर सिंह जी मस्तुआने वाले महापुरुष बाबा जी कहते सी किसी दे बोल कबोल सहार लेना तपा सिर तपे। असी तप करते हैं, बंदगी करते हैं, जप तप करते हैं, सुखमनी साहब जी का पाठ करते हैं, नितनेम करते हैं, कीर्तन सरवण करते हैं, कथा सरवण करते हैं, ये एक हिस्सा हो गया बंदगी का। दूसरा हिस्सा वे साडे नाल कोई वधीकी करे, असी अपनी तरफ तो ठीक है गया, लेकिन सामने वाला कई बारी चढ़दी कला देख के या कई बारी सानू ना बर्दाश्त करता हुए सानू औखा बोले तो बाबा अतर सिंह जी मस्तुआने वाले बचन करते सी अगर तेनों कोई बोल कबोल भी बोल गया है और उस समय तू उन्हूं सहन कर गया वे तो तेरे खाते विच कमाई जमा हो गई। सारे आखो वाहिगुरु। किसी दे बोल कबोल सहारना तपा सिर तपे, एक तप उस तो भी वड्डा तप है किसी नूं जर जाना जिन्होंने देख के अंदेख किया। एक चुप सौ सुख, बाबा जी कहिंदे जिथे बोलन हारी है तिथे चंगी चुप। चुप होना भी कमाई है, कई बारी चुप होना ही बहुत वड्डी कमाई का हिस्सा वे। श्रीमान संत बाबा सुखदेव सिंह जी महाराज जिन्हों का महान पवित्र आगमन दिहाड़ा असी मनाने लिए इत्थे इकट्ठे होए हाँ, ते बाबा नन सिंह जी नानक सर साहिब वाले महापुरश जिन्हां दी बहुत कमाइयां, बाबा नन सिंह जी ने भी बहुत कमाइयां कीतियां, ते बाबा नन सिंह जी दी इतनी कमाइयां सन एक बारी महापुरश संगत विच बैठे सी, सुनियो बड़े ध्यान दे नाल, महापुरश संगत विच बैठे सी, बाबा जी भोरे विच रहिंदे सी, बाबा नन सिंह जी उहदे उपर संगत ने बैठना, फिर उहदे बाद गुरु साहिब जी दा आसन, सब तो उच्चा आसन गुरु ग्रंथ साहिब जी दा हुंदा सी, ते बाबा जी आप टोए विच भोरे विच बैंदे सी, ते बाबा जी भोरे विच बैठे हुए सी। एक बाबा जी दा सेवादार जिहदा नाम आया भाई ट्रोली, सुनियो बड़े ध्यान दे नाल बचन, महापुरशां दी असी जन्म दिहाड़ा इत्थे मनाने लई इकट्ठे होए हाँ, ते महापुरशां दे बचन चल रहे ने। बाबा नन सिंह जी भोरे साहिब विच बैठे हुए ने ते ट्रॉली आया भजदा भजदा हजारां दा इकट्ठ, इवें आप जी भावना बना लो, गुरु ग्रंथ साहिब जी दा सरूप बाबा जी विराजमान ने, बाबा नन सिंह जी बैठे हुए ने, संगत चल रही है, बाहरों भाई ट्रॉली आ रहा है जो बाबा जी का हजूरी सेवादार सी। बाबा जी को आ के कन विच कुछ कहिंदा वे, कई बार ना असी गल करनी होंदी कोई जरूरी तो कन विच कर लैंदे आ कि दूजे नूं पता भी ना चले और कोई सुन रहा है तो उन्हूं डिस्टर्ब भी ना होए। संगत चल रही सी, बाबा नन सिंह जी कोल भाई ट्रॉली जी आए, भाई ट्रॉली जी दे कन विच, बाबा नन सिंह जी दे कन विच भाई ट्रॉली जी कहिंदे कहिंदे बाबा नन सिंह जी बहुत जरूरी गल करनी है, बाबा नन सिंह जी बहुत जरूरी गल करनी है। बाबा नन सिंह जी कहिंदे कहिंदे संगत तू ज़्यादा जरूरी है कुछ, तो बाबा नन सिंह जी नूं भाई ट्रॉली कहिंदे बाबा जी हाँ जी संगत तू ज़्यादा जरूरी है, कहिंदे दस की गल है, कहिंदे बाबा जी मैं ना बाहर गया तो बाहर ना इकट्ठे पाँच छः लोग आपस में ना गुट बना के खड़े ने, तो वह ना नानक सर तो भी सड़ते हैं तो तुहाड़ी चढ़दी कला तो भी सड़ते हैं, तो बाबा जी वह ना तुहाड़ी बाहर निंदा कर रहे हैं, तुहाड़ी चुगली
ਬੰਦਿਆਂ ਦੀ ਅਵਸਥਾ ਦੇਖਿਓ, ਇਹ ਅਸੀਂ ਬੋਲ ਕੇ ਇੱਥੋਂ ਲੰਘ ਸਕਦੇ ਹਾਂ। ਬੋਲਣਾ ਬਹੁਤ ਆਸਾਨ ਹੈ, ਪੜ੍ਹ ਕੇ ਬੋਲਣਾ, ਸੁਣ ਕੇ ਬੋਲਣਾ ਬਹੁਤ ਆਸਾਨ ਹੈ, ਇਹਨੂੰ ਕਮਾਉਣਾ ਕਿਤਨਾ ਔਖਾ ਵੇ, ਇਹ ਮਹਾਂਪੁਰਸ਼ ਕਮਾ ਸਕਦੇ ਨੇ। ਬਾਬਾ ਨੰਦ ਸਿੰਘ ਜੀ ਕੋਲ ਭਾਈ ਡਰੋਲੀ ਜੀ ਆਏ, ਕਹਿੰਦੇ ਕਹਿੰਦੇ ਬਾਬਾ ਜੀ ਮੈਂ ਬਾਹਰੋਂ ਆਇਆ, ਪੰਜ ਛੇ ਸਿੰਘ ਖੜੇ ਸੀ, ਪੰਜ ਛੇ ਲੋਕ ਖੜੇ ਹੋਏ ਸੀ ਗੁੱਟ ਵਿੱਚ ਅਤੇ ਤੁਹਾਡੀ ਨਿੰਦਾ ਕਰ ਰਹੇ ਸੀ। ਅਤੇ ਬਾਬਾ ਨੰਦ ਸਿੰਘ ਜੀ ਮੁਸਕੁਰਾ ਕੇ ਕਹਿੰਦੇ, ਬਾਬਾ ਜੀ ਆਪਣੇ ਅੰਦਰ ਰੱਖ ਕੇ ਕਹਿੰਦੇ ਕਹਿੰਦੇ ਡਰੋਲੀ ਤੇਰੀ ਮੁਕਤੀ ਬਾਅਦ ਵਿੱਚ, ਹੁਣ ਗੁਰਮੁਖਾਂ ਦੀ ਮੁਕਤੀ ਪਹਿਲੇ। ਸਾਰੇ ਆਖੋ ਵਾਹਿਗੁਰੂ। ਹੈ ਕੋਈ ਵੈਰ? ਕੋਈ ਵੈਰ ਨਹੀਂ, ਰੱਖਿਆ ਹੀ ਨਹੀਂ ਮਹਾਂਪੁਰਸ਼ਾਂ ਨੇ ਆਪਣੇ ਅੰਦਰ ਵੈਰ ਨਹੀਂ। ਅਤੇ ਜਦੋਂ ਸਾਨੂੰ ਪਤਾ ਲੱਗੇ ਨਾ ਕਿ ਸਾਡੇ ਨਾਲ ਚਾਰ ਪੰਜ ਲੋਕ ਸਾਡੀ ਬੁਰਾਈ ਕਰ ਰਹੇ ਨੇ, ਤਾਂ ਅਸੀਂ ਸੋਚਦੇ ਉਹਨਾਂ ਨੇ ਇੱਕ ਕੀਤੀ, ਅਸੀਂ ਚਾਰ ਕਰਾਂਗੇ। ਕਲਯੁਗੀ ਲੋਕ ਵਧਾ ਕੇ ਕਰਦੇ ਨੇ ਬੁਰਾਈ, ਮਹਾਂਪੁਰਸ਼ ਵੈਰ ਨੂੰ ਨਿਮਰਤਾ ਦੇ ਨਾਲ ਕੱਟਦੇ ਨੇ। ਬਾਬਾ ਨੰਦ ਸਿੰਘ ਜੀ ਭਾਈ ਡਰੋਲੀ ਨੂੰ ਕਹਿੰਦੇ ਕਹਿੰਦੇ ਤੇਰੀ ਮੁਕਤੀ ਬਾਅਦ ਵਿੱਚ, ਉਹਨਾਂ ਦੀ ਮੁਕਤੀ ਪਹਿਲੇ। ਭਾਈ ਡਰੋਲੀ ਜੀ ਬਾਬਾ ਨੰਦ ਸਿੰਘ ਜੀ ਨੂੰ ਕਹਿੰਦੇ ਕਹਿੰਦੇ ਬਾਬਾ ਜੀ ਮੈਂ ਤੇ ਤੁਹਾਡਾ ਸੇਵਾਦਾਰ, ਮੈਂ ਤੇ ਤੁਹਾਡਾ ਵੈਲ ਵਿਸ਼ਰ, ਤੁਹਾਡੇ ਹਿੱਤ ਵਿੱਚ ਆ ਕੇ ਬੋਲਿਆ ਕਿ ਤੁਹਾਡੀ ਨਿੰਦਾ ਕਰ ਰਹੇ ਨੇ, ਤੁਸੀਂ ਕਿਹਾ ਮੇਰੀ ਮੁਕਤੀ ਬਾਅਦ ਵਿੱਚ, ਉਹਨਾਂ ਦੀ ਮੁਕਤੀ ਪਹਿਲੇ। ਬਾਬਾ ਜੀ ਐਸਾ ਕਿਉਂ? ਤੇ ਬਾਬਾ ਨੰਦ ਸਿੰਘ ਜੀ ਕਹਿੰਦੇ, ਫਿਰ ਬਾਬਾ ਨੰਦ ਸਿੰਘ ਜੀ ਨੇ ਬਚਨ ਉਚਾਰਿਆ ਇੱਕ, ਬਾਬਾ ਨੰਦ ਸਿੰਘ ਜੀ ਕਹਿੰਦੇ ਕਹਿੰਦੇ ਪੂਰਨ ਮਹਾਂਪੁਰਸ਼ ਕਮਾਈ ਵਾਲੇ ਮਹਾਂਪੁਰਸ਼ ਦੀ ਅਗਰ ਕੋਈ ਨਿੰਦਾ ਕਰਦਾ ਹੈ ਨਾ, ਉਹਨੂੰ ਜ਼ਹਿਰ ਦੇਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਲਈ ਆਪਣੇ ਆਪ ਜ਼ਹਿਰ ਹਲਕੇ ਹਲਕੇ ਇਕੱਠਾ ਕਰ ਰਿਹਾ ਵੇ। ਕਹਿੰਦੇ ਤੂੰ ਇੱਥੇ ਸੰਗਤ ਵਿੱਚ ਆ ਕੇ ਉਹਨਾਂ ਦਾ ਨਾਮ ਲੈ ਲਿੱਤਾ, ਭਾਵੇਂ ਉਹ ਬਾਹਰ ਨਿੰਦਾ ਕਰ ਰਹੇ ਸੀ, ਉਹਨਾਂ ਦੇ ਪੁੰਨ ਸੜ ਰਹੇ ਸੀ, ਅਵਗੁਣ ਵੱਧ ਰਹੇ ਸੀ, ਲੇਕਿਨ ਤੂੰ ਇੱਥੇ ਸੰਗਤ ਵਿੱਚ ਉਹਨਾਂ ਦਾ ਨਾਮ ਬੋਲ ਲਿੱਤਾ, ਅਤੇ ਨਾਮ ਬੋਲ ਕੇ ਉਹਨਾਂ ਦੇ ਸਾਰੇ ਪਾਪ ਕੱਟੇ ਗਏ, ਸਾਰੇ ਹੀ ਪੁੰਨ ਤੋਂ ਇਕੱਠੇ ਹੋ ਗਏ, ਕਿਉਂਕਿ ਸੰਗਤ ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਸੰਗਤ ਦੇ ਅੰਦਰ ਰੱਬ ਹੈ। ਬਾਬਾ ਜੀ ਦੇ ਅੰਦਰ ਕੋਈ ਵੈਰ ਨਹੀਂ ਕਿਸੇ ਦੇ ਪ੍ਰਤੀ, ਇਹ ਮਹਾਂਪੁਰਸ਼ਾਂ ਦੀ ਨਿਸ਼ਾਨੀ ਹੁੰਦੀ ਹੈ। ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ ਜਨਮ ਦਿਹਾੜਾ ਆਪ ਜੀ ਮਨਾਉਣ ਲਈ ਇਕੱਠੇ ਹੋਏ ਹੋ, ਤੁਸੀਂ ਬਚਨ ਸੁਣਦੇ ਰਹਿੰਦੇ ਹੋ ਭਾਈ ਗੁਰਦੀਪ ਸਿੰਘ ਜੀ ਰਾਜੇ ਵੀਰ ਜੀ ਪਾਸੋਂ, ਅਤੇ ਹਰ ਮਹਾਂਪੁਰਸ਼ ਭਾਵੇਂ ਕਿਸੇ ਵੀ ਸੰਪਰਦਾ ਦਾ ਕੋਈ ਮਹਾਂਪੁਰਸ਼ ਹੋਏ, ਗੁਣ ਸਭ ਦੇ ਅੰਦਰ ਬਰਾਬਰ ਹੁੰਦੇ ਨੇ। 15 ਭਗਤਾਂ ਦੀ ਬਾਣੀ ਹੈ, ਭਾਵੇਂ ਕੋਈ ਇਸਲਾਮ ਭਗਤ ਦਾ ਹੈਗਾ ਵੇ ਉਹਨਾਂ ਦੀ ਬਾਣੀ ਹੈ, ਭਾਵੇਂ ਕੋਈ ਹਿੰਦੂ ਧਰਮ ਦਾ ਵੇ ਉਹਨਾਂ ਦੀ ਬਾਣੀ ਹੈ, ਭਾਵੇਂ ਗੁਰੂ ਸਾਹਿਬ ਜੀ ਦੀ ਬਾਣੀ ਹੈ, ਲੇਕਿਨ ਅਗਰ ਨਿਚੋੜ ਕੱਢੋਗੇ ਤਾਂ ਨਿਚੋੜ ਹਰ ਭਗਤ ਦੇ ਅੰਦਰ ਨਿਮਰਤਾ ਮਿਲੇਗੀ। ਭਾਵੇਂ ਉਹ ਨਮਾਜ਼ ਪੜ੍ਹ ਰਿਹਾ, ਉਹ ਮਾਇਨੇ ਨਹੀਂ ਰੱਖਦਾ, ਦੈਵੀ ਗੁਣ ਮਾਇਨੇ ਰੱਖਦੇ ਨੇ। ਜਿਨ੍ਹਾਂ ਦੇ ਅੰਦਰ ਦੈਵੀ ਗੁਣ ਹੋਣ ਦੇ, ਭਾਵੇਂ ਉਹ ਛੋਟੀ ਜਾਤ ਵਾਲੇ ਹੋਣ, ਭਾਵੇਂ ਵੱਡੀ ਜਾਤ ਵਾਲੇ ਹੋਣ, ਕੰਮ ਗੁਣ ਕਰਦੇ ਨੇ, ਜਾਤ ਨਹੀਂ ਕਰਦੀ, ਕੰਮ ਗੁਣ ਕਰਦੇ ਨੇ, ਧਰਮ ਨਹੀਂ ਕਰਦਾ। ਧਰਮ ਇੱਕ ਲੋੜ ਵੇ ਸਾਨੂੰ ਅਪਣਾਉਣ ਦੀ, ਲੇਕਿਨ ਧਰਮ ਦੇ ਨਾਲ ਸਾਡੇ ਅੰਦਰ ਦੈਵੀ ਗੁਣ ਆਉਣ ਦੇ ਅਤੇ ਅਸੀਂ ਅੱਗੇ ਵਧਾਂਗੇ। ਦੈਵੀ ਗੁਣ ਨਹੀਂ ਆਉਂਦੇ, ਦਰਗਾਹੀ ਗੁਣ ਨਹੀਂ ਆਉਂਦੇ। ਜਿਵੇਂ ਬਾਣੀ ਵਿੱਚ ਵੀ ਕਹਿੰਦੇ ਹਾਂ ਸਤਿਗੁਰ ਸਿੱਖਾ ਹਲਤ ਪਲਤ ਸਵਾਰੇ, ਇੱਕ ਹਲਤ ਦੇ ਗੁਣ ਹੁੰਦੇ ਨੇ, ਇੱਕ ਪਲਤ ਦੇ ਗੁਣ ਹੁੰਦੇ ਨੇ। ਹਲਤ ਦੇ ਗੁਣ ਉਹ ਹੁੰਦੇ ਨੇ, ਹਲਤ ਦੀ ਦਾਤਾਂ ਉਹ ਹੁੰਦੀਆਂ ਨੇ ਜੋ ਅਸੀਂ ਅੱਛਾ ਖਾ ਰਹੇ ਹਾਂ, ਅੱਛਾ ਪੀ ਰਹੇ ਹਾਂ, ਸਾਡੇ ਕੋਲ ਗੱਡੀ ਹੈ, ਸਾਡੇ ਕੋਲ ਮੋਬਾਈਲ ਹੈ, ਸਾਡੇ ਕੋਲ ਸੁੱਖ ਸ਼ਾਂਤੀ ਹੈ, ਇਹ ਹਲਤ ਦੇ ਗੁਣ। ਸਾਡੇ ਕੋਲ ਨਿਮਰਤਾ ਵੇ, ਸਾਡੇ ਕੋਲ ਨਿਰਵੈਰਤਾ ਵੇ, ਸਾਡੇ ਕੋਲ ਅੰਮ੍ਰਿਤ ਵੇਲਾ ਹੈ, ਸਾਡੇ ਕੋਲ ਬੰਦਗੀ ਹੈ, ਇਹ ਪਲਤ ਦੇ ਗੁਣ ਨੇ। ਇਹ ਦੋਨੋਂ ਵੱਖਰੇ ਵੱਖਰੀ ਚੀਜ਼ਾਂ ਨੇ। ਇੱਕ ਹਲਤ ਦੇ ਗੁਣ ਹੁੰਦੇ ਨੇ, ਇੱਕ ਹਲਤ ਦੀ ਦਾਤਾਂ ਹੁੰਦੀਆਂ ਨੇ, ਇੱਕ ਪਲਤ ਦੀ ਦਾਤਾਂ ਹੁੰਦੀਆਂ ਨੇ। ਅਗਰ ਕੋਈ ਇਸ ਮਾਰਗ 'ਤੇ ਤੁੜੇ ਤਾਂ ਗੁਰੂ ਸਾਹਿਬ ਜੀ ਕਹਿੰਦੇ ਸਤਿਗੁਰ ਸਿੱਖਾ ਹਲਤ ਪਲਤ ਸਵਾਰੇ। ਬਾਬਾ ਨੰਦ ਸਿੰਘ ਜੀ ਇੰਨੀ ਕਵਾਈਆਂ, ਮੈਂ ਇੱਕ ਬਚਨ ਬੋਲ ਕੇ ਹੋਰ ਸਮਾਪਤੀ ਕਰਦਾ, ਸਵਾ ਬਾਰਾਂ ਦੀ ਘੰਟਾ ਟਾਈਮ। ਫਿਰ ਸਿੰਘ ਸਾਹਿਬ ਗਿਆਨੀ ਅੰਗਰੇਜ਼ ਸਿੰਘ ਜੀ ਉਹ ਹਾਜ਼ਰੀ ਭਰਨ ਦੇ, ਉਹਦੇ ਬਾਅਦ ਫਿਰ ਭਾਈ ਭੁਪਿੰਦਰ ਸਿੰਘ ਜੀ ਹਾਜ਼ਰੀ ਭਰਨ ਦੇ। ਬਾਬਾ ਨੰਦ ਸਿੰਘ ਜੀ ਕਿਤਨੀ ਕਮਾਈਆਂ ਬਾਬਾ ਨੰਦ ਸਿੰਘ ਜੀ ਦੀਆਂ। ਬਾਬਾ ਨੰਦ ਸਿੰਘ ਜੀ ਦਾ ਵਿਸ਼ਾ ਸ਼ੁਰੂ ਹੋਇਆ ਅਤੇ ਬਾਬਾ ਨੰਦ ਸਿੰਘ ਜੀ ਭੋਰੇ ਵਿੱਚ ਰਹਿੰਦੇ ਸੀ। ਇੱਕ ਵਾਰੀ ਬਾਬਾ ਨੰਦ ਸਿੰਘ ਜੀ ਭੋਰੇ ਵਿੱਚ ਬੈਠੇ ਹੋਏ ਸੀ ਅਤੇ ਇੱਕ ਕੋਈ ਤਪੀ, ਬਹੁਤ ਤਪ ਕਰਨ ਵਾਲਾ, ਉਹਦੇ ਅੰਦਰ ਇਸ ਚੀਜ਼ ਦਾ ਹੰਕਾਰ ਸੀ ਕਿ ਮੈਨੇ ਬਹੁਤ ਤਪ ਕੀਤਾ, ਮੈਨੇ ਇਤਨੇ ਸਾਲ ਤਪ ਕੀਤਾ, ਤਪ ਕਰਨ ਦੇ ਬਾਅਦ ਵੀ ਮੇਰੇ ਅੰਦਰ ਅੰਦਰ ਦੀ ਸ਼ਾਂਤੀ ਨਹੀਂ ਆਈ। ਅੰਦਰ ਦੀ ਸ਼ਾਂਤੀ ਬੰਦਗੀ ਦੇ ਨਾਲ, ਸੇਵਾ ਦੇ ਨਾਲ, ਨਿਮਰਤਾ ਦੇ ਨਾਲ ਆਉਂਦੀ ਹੈ। ਅੰਦਰ ਦੀ ਸ਼ਾਂਤੀ ਨਹੀਂ ਆਈ ਅਤੇ ਉਹਨੂੰ ਕਿਸੇ ਨੇ ਸੋਝੀ ਦਿੱਤੀ, ਤੂੰ ਇੱਕ ਕੰਮ ਕਰ, ਪੂਰਨ ਮਹਾਂਪੁਰਸ਼ ਨੇ ਬਾਬਾ ਨੰਦ ਸਿੰਘ ਜੀ ਉਹਨਾਂ ਕੋਲ ਚਲੇ ਜਾ, ਉਹ ਤੈਨੂੰ ਇਸ ਚੀਜ਼ ਦਾ ਰਸਤਾ ਦੇ ਦੇ ਕਿ ਤੂੰ 70-80 ਸਾਲ ਤਪ ਕੀਤਾ ਲੇਕਿਨ ਫਿਰ ਵੀ ਤੇਰੇ ਅੰਦਰ ਸ਼ਾਂਤੀ ਨਹੀਂ ਆਈ, ਕਿਉਂ ਨਹੀਂ ਆਈ? ਅਤੇ ਉਹ ਗਿਆ ਬਾਬਾ ਨੰਦ ਸਿੰਘ ਜੀ ਦੇ ਸਥਾਨ 'ਤੇ। ਔਰ ਬਾਬਾ ਨੰਦ ਸਿੰਘ ਜੀ ਕਈ ਵਾਰੀ ਮੌਨ ਧਾਰਨ ਕਰ ਲੈਂਦੇ ਸੀ, ਬੋਲਦੇ ਨਹੀਂ ਸੀ। ਇਹ ਇੱਕ ਦੈਵੀ ਗੁਣ ਹੈ, ਘੱਟ ਬੋਲਣਾ ਇੱਕ ਦੈਵੀ ਗੁਣ ਹੈ।
ਬਾਬਾ ਨੰਦ ਸਿੰਘ ਜੀ ਮੌਨ ਧਾਰਨ ਕਰ ਲੈਂਦੇ ਸੀ, ਮੌਨ ਧਾਰਨ ਕਰਨ ਦੇ ਨਾਲ ਨਿੰਦਾ ਖਤਮ, ਕਿਉਂਕਿ ਗੱਲ ਹੀ ਨਹੀਂ ਹੋਏਗੀ ਤਾਂ ਫਿਰ ਨਿੰਦਾ ਵੀ ਨਹੀਂ ਹੋਏਗੀ, ਚੁਗਲੀ ਖਤਮ, ਬੰਦਗੀ ਵੱਧ ਜਾਏਗੀ। ਚੁੱਪ ਰਹਿਣਾ ਵੀ ਇੱਕ ਬੰਦਗੀ ਹੈ, ਅਗਰ ਅੰਦਰ ਤੋਂ ਆਪਾਂ ਚੁੱਪ ਹੈਗੇ ਹਾਂ ਔਰ ਮੂੰਹ ਕਰਕੇ ਵੀ ਚੁੱਪ ਹੈਗੇ ਹਾਂ ਤਾਂ ਇਹ ਵੀ ਇੱਕ ਬੰਦਗੀ। ਬਾਬਾ ਨੰਦ ਸਿੰਘ ਜੀ ਕਈ ਕਈ ਸਮੇਂ ਤੱਕ ਕਈ ਕਈ ਦਿਨਾਂ ਤੱਕ ਚੁੱਪ ਰਹਿੰਦੇ ਸੀ। ਇੱਕ ਬਚਨ ਹੋਰ ਹੈ ਬਾਬਾ ਮੋਨੀ ਜੀ ਦਾ, ਮੈਂ ਉੱਧਰ ਨਹੀਂ ਜਾ ਰਿਹਾ, ਲੇਕਿਨ ਬਾਬਾ ਮੋਨੀ ਜੀ ਜੋ ਹਜ਼ੂਰ ਸਾਹਿਬ ਜੀ ਦੇ ਵੱਡੇ ਜਥੇਦਾਰ ਸਨ, ਉਹ ਵੀ ਕਈ ਸਾਲ ਚੁੱਪ ਰਹੇ, ਉਹਨਾਂ ਦਾ ਨਾਮ ਹੀ ਮੋਨੀ ਪੈ ਗਿਆ ਅਤੇ ਤਕਰੀਬਨ 12 ਸਾਲ ਤੋਂ ਉਹਨਾਂ ਨੇ ਮੌਨ ਰੱਖਿਆ ਸੀ ਜਦੋਂ ਉਹ 12 ਸਾਲ ਦੇ ਸਨ, ਅਤੇ ਜਦੋਂ 25 ਸਾਲ ਦੇ ਹੋਏ ਨਾ ਤਾਂ ਉਹਨਾਂ ਨੇ ਮੌਨ ਤੋੜਿਆ ਅਤੇ ਉਹਨਾਂ ਦੀ ਆਵਾਜ਼ ਜੋ ਵੋਕਲ ਕੋਡ ਹੁੰਦਾ ਨਾ ਸਾਡਾ, ਇਹ ਡੈਵਲਪ ਕਰਦਾ ਵੇ 14-15-16 ਸਾਲ ਦੀ ਉਮਰ 'ਤੇ। ਜੋ ਬੱਚਿਆਂ ਦੀ ਆਵਾਜ਼ ਹੁੰਦੀ ਨਾ ਫਿਰ ਉਹ ਭਾਰੀਪਨ ਵਿੱਚ ਆਉਂਦੀ ਇਨ ਸਾਲਾਂ ਵਿੱਚ, ਅਤੇ ਜਦੋਂ ਬਾਬਾ ਮੋਨੀ ਜੀ ਨੇ 25 ਸਾਲ ਦੇ ਬਾਅਦ ਮੌਨ ਤੋੜਿਆ ਤਾਂ ਉਹਨਾਂ ਦੀ ਆਵਾਜ਼ ਬੱਚਿਆਂ ਵਾਲੀ ਸੀ, ਤਾਂ ਉਹਨਾਂ ਦਾ ਨਾਮ ਬਾਬਾ ਮੋਨੀ ਜੀ, ਬਾਬਾ ਜੋਗਿੰਦਰ ਸਿੰਘ ਜੀ ਮੋਨੀ ਪੈ ਗਿਆ। ਬਾਬਾ ਨੰਦ ਸਿੰਘ ਜੀ ਮੌਨ ਧਾਰਨ ਕਰਦੇ ਸੀ, ਉਹ ਤਪੀ ਨੂੰ ਕਿਸੇ ਨੇ ਸੋਝੀ ਪਾਈ, ਬਾਬਾ ਨੰਦ ਸਿੰਘ ਜੀ ਕੋਲ ਚਲੇ ਜਾ, ਤੈਨੂੰ ਰਸਤਾ ਦੇਣ ਦੇ ਕਿ ਤੇਰੇ ਅੰਦਰ ਸ਼ਾਂਤੀ ਕਿਉਂ ਨਹੀਂ ਹੈ। ਉਹ ਗਿਆ, ਬਾਬਾ ਜੀ ਭੋਰੇ ਵਿੱਚ ਸਨ, ਜਦੋਂ ਬਾਬਾ ਜੀ ਭੋਰੇ ਵਿੱਚ ਸਨ ਤੇ ਸੇਵਾਦਾਰ ਨੂੰ ਕਹਿ ਰੱਖਿਆ ਸੀ ਕੋਈ ਵੀ ਆਏ ਸਭ ਨੂੰ ਹੱਥ ਜੋੜ ਕੇ ਕਹਿਣਾ ਕਿ ਅਸੀਂ ਗੱਲ ਨਹੀਂ ਕਰ ਰਹੇ, ਅਸੀਂ ਬੋਲ ਨਹੀਂ ਰਹੇ, ਨਾ ਅਸੀਂ ਬੋਲਣਾ ਕੁਛ ਸਮੇਂ ਤੱਕ, ਕੁਛ ਦਿਨ ਤੱਕ। ਉਹ ਆਇਆ, ਬਾਬਾ ਨੰਦ ਸਿੰਘ ਜੀ ਅੰਦਰ ਸਨ, ਸੇਵਾਦਾਰ ਨੂੰ ਆ ਕੇ ਕਹਿੰਦਾ ਮੇਰਾ ਮਨ ਹੈ ਮੈਂ ਬਾਬਾ ਨੰਦ ਸਿੰਘ ਜੀ ਨਾਲ ਕੁਛ ਬਚਨ ਕਰਾਂ, ਮੇਰੇ ਅੰਦਰ ਸਵਾਲ ਨੇ, ਮੇਰੇ ਅੰਦਰ ਕੁਛ ਸ਼ੰਕੇ ਨੇ, ਉਹਦਾ ਜਵਾਬ ਬਾਬਾ ਨੰਦ ਸਿੰਘ ਜੀ ਦੇ ਸਕਦੇ ਨੇ, ਤਾਂ ਇਸ ਕਰਕੇ ਮੈਂ ਬਾਬਾ ਨੰਦ ਸਿੰਘ ਜੀ ਕੋਲ ਆਇਆ। ਅਤੇ ਸੇਵਾਦਾਰ ਕਹਿੰਦੇ ਬਾਬਾ ਨੰਦ ਸਿੰਘ ਜੀ ਨੇ ਮੌਨ ਧਾਰਨ ਕੀਤਾ, ਬਾਬਾ ਨੰਦ ਸਿੰਘ ਜੀ ਨੇ ਗੱਲ ਨਹੀਂ ਕਰਨੀ, ਆਪ ਜੀ ਨੇ ਜੋ ਬੋਲਣਾ ਮੈਨੂੰ ਬੋਲ ਦਿਉ, ਬਾਬਾ ਜੀ ਜਦੋਂ ਮੌਨ ਤੋਂ ਉੱਠਣ ਦੇ ਮੈਂ ਉਹਨਾਂ ਨੂੰ ਦੱਸ ਦਾਂਗਾ। ਕਹਿੰਦੇ ਨਹੀਂ ਮੈਂ ਬਾਬਾ ਨੰਦ ਸਿੰਘ ਜੀ ਨਾਲ ਨਹੀਂ ਗੱਲ ਕਰਨੀ, ਹੋਰ ਕਿਸੇ ਨਾਲ ਗੱਲ ਨਹੀਂ ਕਰਨੀ। ਅਤੇ ਬਾਬਾ ਨੰਦ ਸਿੰਘ ਜੀ ਭੋਰੇ ਵੀ ਸਨ, ਬਾਬਾ ਨੰਦ ਸਿੰਘ ਜੀ ਭੋਰੇ ਵਿੱਚੋਂ ਨਿਕਲੇ, ਇਹ ਗ੍ਰੰਥਾਂ ਵਿੱਚ ਆਉਂਦਾ ਹੈ, ਬਾਬਾ ਨੰਦ ਸਿੰਘ ਜੀ ਭੋਰੇ ਵਿੱਚੋਂ ਨਿਕਲੇ, ਬਾਬਾ ਨੰਦ ਸਿੰਘ ਜੀ ਬਾਹਰ ਆਏ, ਜਿੱਥੇ ਤਪੀ ਖੜਿਆ ਸੀ ਨਾ ਉਹ ਤਪੀ ਦੇ ਕੋਲ ਆਏ, ਉਹਦੀ ਖੜਾਵਾਂ ਪਈਆਂ ਸਨ ਵੱਖਰੀ ਜਗ੍ਹਾ, ਬਾਬਾ ਜੀ ਨੇ ਖੜਾਵਾਂ ਚੁੱਕੀਆਂ ਅਤੇ ਆਪਣੇ ਦਾੜੇ ਨਾਲ ਝਾੜਨਾ ਸ਼ੁਰੂ ਕਰਤੀਆਂ। ਸਾਰੇ ਆਖੋ ਵਾਹਿਗੁਰੂ। ਬਾਬਾ ਨੰਦ ਸਿੰਘ ਜੀ ਨੇ ਆਪਣੇ ਦਾੜੇ ਦੇ ਨਾਲ ਉਸ ਤਪੀ ਦੇ ਜੋੜੇ ਨੂੰ ਝਾੜਨਾ ਸ਼ੁਰੂ ਕਰ ਦਿੱਤਾ। ਹੁਣ ਉਹ ਹੈਰਾਨ, ਸਾਰੇ ਹੈਰਾਨ, ਬਾਬਾ ਨੰਦ ਸਿੰਘ ਨੇ ਝੋੜੇ ਨੂੰ ਝਾੜਿਆ, ਮੱਥੇ ਨੂੰ ਲਗਾਇਆ, ਉੱਥੇ ਹੀ ਰੱਖ ਦਿੱਤਾ। ਬਾਬਾ ਜੀ ਭੋਰੇ ਵਿੱਚ ਫਿਰ ਚਲੇ ਗਏ, ਜਦੋਂ ਭੋਰੇ ਵਿੱਚ ਗਏ ਨਾ ਉਹ ਤਪੀ ਉੱਚੀ ਉੱਚੀ ਰੋਣਾ ਸ਼ੁਰੂ ਹੋ ਗਿਆ, ਭੁੱਬਾ ਮਾਰ ਕੇ ਰੋਣਾ ਸ਼ੁਰੂ ਹੋ ਗਿਆ, ਕਹਿੰਦਾ ਮੇਰੇ ਜੋ ਸਵਾਲ ਸੀ, ਮੇਰੀ ਜੋ ਸ਼ੰਕਾ ਸੀ, ਉਹਦਾ ਮੈਨੂੰ ਜਵਾਬ ਮਿਲ ਗਿਆ। ਸਾਰੀ ਸੰਗਤ ਹੈਰਾਨ, ਸੇਵਾਦਾਰ ਵੀ ਹੈਰਾਨ, ਕਹਿੰਦੇ ਬਾਬਾ ਜੀ ਨੇ ਤਾਂ ਕੁਛ ਬੋਲਿਆ ਹੀ ਨਹੀਂ, ਤੈਨੂੰ ਜਵਾਬ ਕੀ ਮਿਲ ਗਿਆ। ਕਈ ਵਾਰੀ ਰਮਜ ਦੀ ਚੀਜ਼ਾਂ ਰਮਜ ਵਿੱਚ ਹੁੰਦੀਆਂ ਨੇ, ਜਿਵੇਂ ਆਪ ਜੀ ਇਤਿਹਾਸ ਸੁਣਦੇ ਹੋ ਗੁਰੂ ਨਾਨਕ ਦੇਵ ਜੀ ਦਾ ਵੀ, ਜਦੋਂ ਬਾਬਾ ਜੀ ਇਸਲਾਮ ਕੰਟਰੀ ਵਿੱਚ ਗਏ ਨੇ ਅਤੇ ਇੱਕ ਦੁੱਧ ਦਾ ਗੜਵਾ ਪੂਰਾ ਭਰ ਕੇ ਆਇਆ ਸੀ ਨੱਕੋਂ ਨੱਕ, ਅਤੇ ਉਹ ਦੁੱਧ ਦਾ ਗੜਵਾ ਸੀ ਇਸ ਕਰਕੇ ਕਿ ਤੁਹਾਡੀ ਇੱਥੇ ਜਗ੍ਹਾ ਨਹੀਂ ਹੈ, ਤੁਸੀਂ ਇੱਥੋਂ ਚਲੇ ਜਾਓ। ਅਤੇ ਬਾਬਾ ਜੀ ਨੇ ਚਮੇਲੀ ਦਾ ਪੱਤਾ ਉੱਪਰ ਰੱਖਤਾ ਸੀ ਕਿ ਅਸੀਂ ਜਗ੍ਹਾ ਬਣਾ ਨਹੀਂ ਆਇਆ, ਖੁਸ਼ਬੂ ਜਗ੍ਹਾ ਨਹੀਂ ਘੇਰਦੀ, ਗੁਣ ਜਗ੍ਹਾ ਨਹੀਂ ਘੇਰਦੀ। ਚਮੇਲੀ ਦੇ ਪੱਤੇ ਦੇ ਨਾਲ ਬਾਬਾ ਜੀ ਨੇ ਜਵਾਬ ਦੇਣਾ ਸੀ ਕਿ ਇਹ ਜਵਾਬ ਹੈਗਾ ਵੀ ਰਮਜ ਦਾ, ਰਮਜ ਦੇਤਾ। ਐਵੇਂ ਹੀ ਬਾਬਾ ਨੰਦ ਸਿੰਘ ਜੀ ਨੇ ਜਵਾਬ ਦਿੱਤਾ ਕਿ ਤੂੰ ਤਪ ਤੇ ਬਹੁਤ ਕੀਤਾ, ਤੂੰ ਬੰਦਗੀ ਤੇ ਬਹੁਤ ਕੀਤੀ, ਤੂੰ ਘਾਲਣਾ ਤੇ ਬਹੁਤ ਕੀਤੀ, ਲੇਕਿਨ ਇੱਕ ਚੀਜ਼ ਨਾਲ ਰੱਖੀ, ਉਹ ਨਾਲ ਕੀ ਰੱਖਿਆ ਕਿ ਮੇਰੇ ਵਰਗਾ ਤਪੀ ਕੋਈ ਨਹੀਂ, ਮੇਰੇ ਵਰਗਾ ਬੰਦਗੀ ਕਰਨ ਵਾਲਾ ਕੋਈ ਨਹੀਂ, ਮੇਰੇ ਵਰਗਾ ਸੇਵਾਦਾਰ ਕੋਈ ਨਹੀਂ, ਮੇਰੇ ਵਰਗਾ ਇਤਨਾ ਵੱਡਾ ਤਪੀ ਕੋਈ ਨਹੀਂ ਹੋਏਗਾ, ਕਿਉਂਕਿ ਮੈਂ 70-80 ਸਾਲ ਤਪ ਕੀਤੇ ਨੇ, ਮੇਰੇ ਅੰਦਰ ਅਹੰਕਾਰ ਮੈਂ ਵੇ। ਬਾਬਾ ਨੰਦ ਸਿੰਘ ਜੀ ਨੇ ਕੀ ਪੂਰਨਾ ਪਾਇਆ ਕਿ ਬਾਬਾ ਜੀ ਭੋਰੇ ਵਿੱਚ ਨੇ, ਬਾਬਾ ਜੀ ਨੇ ਆਪਣੇ ਦਾੜੇ ਦੇ ਨਾਲ ਜੋੜੇ ਸਾਫ ਕੀਤੇ ਕਿ ਸ਼ੁਰੂਆਤ ਸਿੱਖੀ ਦੀ ਨਿਮਰਤਾ ਤੋਂ, ਸ਼ੁਰੂਆਤ ਬੰਦਗੀ ਦੀ ਨਿਮਰਤਾ ਤੋਂ, ਜਿਹਦੇ ਅੰਦਰ ਨਿਮਰਤਾ ਵੇ, ਜਿਹਦੇ ਅੰਦਰ ਨਿਰਵੈਰਤਾ ਵੇ, ਵੱਡੇ ਤੋਂ ਵੱਡੀ ਬਿਲਡਿੰਗ ਉਹ ਬਣ ਜਾਂਦੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਤਨੀ ਸੇਵਾ ਦਾਸਾ ਕਰਾਂ ਗਰੀਬ ਦੀ, ਆਪ ਜੀ ਪ੍ਰਵਾਨ ਕਰ ਲਿਓ। ਜਿੰਨਾ ਸਮਾਂ ਸੀ 12:15 ਵਜੇ ਤੱਕ, ਹੁਣ 10 ਵੱਲੋਂ ਸਮਾਪਤੀ ਹੈ। ਅਤੇ ਸਿੰਘ ਸਾਹਿਬ ਜੀ ਗਿਆਨੀ ਅੰਗਰੇਜ਼ ਸਿੰਘ ਜੀ ਜੋ ਹੈੱਡ ਗ੍ਰੰਥੀ ਨੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਉਹ ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਨ ਦੇ। ਅਤੇ ਇੱਕ ਵਾਰ ਫਿਰ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਬਾਬਾ ਜੀ ਦੇ ਜਨਮ ਦਿਹਾੜੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਨੇ। ਹੁਣ ਅਗਲਾ ਸਮਾਂ ਜੋ ਸਿੰਘ ਸਾਹਿਬ ਜੀ ਗਿਆਨੀ ਅੰਗਰੇਜ਼ ਸਿੰਘ ਜੀ ਦਾ ਵੇ, ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਸਿੰਘ ਸਾਹਿਬ ਜੀ ਸਟੇਜ 'ਤੇ ਆ ਜਾਣ, ਅਤੇ ਉਹਦੇ ਬਾਅਦ ਫਿਰ ਭਾਈ ਭੁਪਿੰਦਰ ਸਿੰਘ ਜੀ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।